ਉਹ ਸਾਡੀ ਜੱਟਾਂ ਦੇ ਟਰੈਕਟਰ ਤੋਂ ਨਹੀਂ ਕਰਾਣੀ ਉਤਰੀ ਪੜਨਾ ਭੈਣ ਦੇ ਛੱਕੂ ਸਗਾ ਅਸੀਂ ਕੀ ਕਰਨਾ ਆਪ ਭਾਵੇਂ ਲੱਗੇ ਆ ਨਾ ਜੱਟ ਦੇ ਪਤੀ ਨਹੀਂ ਬੜੇ ਜੱਟ ਨੇ ਲਵਾਏ ਨੇ ਬਾਲਾ ਤਗੜਾ ਹੈ ਬਾਲੀ ਮੇਰ ਹੈ ਬਾਬੇ ਦੀ ਅੱਲਾ ਦੀ ਮੇਰ ਹੈ ਖੁਦਾ ਦੀ ਮੇਰ ਹੈ ਕਾਤੇ ਹੀਰਿਆ ਜਾ ਹੁੰਦਾ ਕਾਤੇ ਰੇਤ ਹੁੰਦਾ ਆ ਜਦੋਂ ਕਿਤੋਂ ਨਾ ਤੇ ਆਵੇ ਉਹ ਤੋਂ ਖੇਤ ਹੁੰਦਾ ਆ ਬਾਕੀ ਚੱਲੇ ਪਾ ਪਿੱਤਲੇ ਨਾ ਕਰੀ ਪਈਆ ਜਾਂਦੀ ਨਹੀਂ ਕੁੜੇ ਜਾਂਦੀ ਇਹਨਾਂ ਜੱਟਾਂ ਤੋਂ ਜਵਾਨੀ ਕੁੜੇ ਜਾਂਦੀ ਇਹਨਾਂ ਜੱਟਾਂ ਤੋਂ ਕੁੜੇ ਜਾਂਦੀ ਆ ਫਾਕੇ ਤਾਂ ਦੇਖ ਕੇ ਰਾਈ ਕੋਈ ਐ ਤੱਕ ਨਹੀਂ ਕਿਤੇ ਆ ਮੁੱਛਾਂ ਝਾੜ ਕੇ ਲੋਕ ਜੱਟ ਦਾ ਬਣਾਏ ਖਸੇਰਾ ਲੋਕ ਭਾਵੇਂ ਕੁਝ ਵੀ ਕਹਿਣ ਤੇਰੇ ਯਾਰ ਸ਼ੌਕ ਨਾਲ ਜੀਣਾ ਆਪਣਾ ਟਰੈਕਟਰ ਖੜਾ ਜਵੇ ਜੇ ਸਾਡੇ ਵਾਲਾ ਹਾਰ ਗਿਆ ਲੈ ਚੱਲ ਕੱਟ ਇੱਥੋਂ ਵੱਧ ਕੋਈ ਤਸੱਲੀ ਦੇ ਨਹੀਂ ਸਕਦੇ ਕਹਿੰਦੇ ਨੇ ਬਾਪੂ ਦੀ ਮੰਨਦਾ ਬਾਪੂ ਨਾਲ ਸਲਾਹ ਕਰ ਮੈਂ ਕਿਆ ਕੁਝ ਨਹੀਂ ਰੱਖਿਆ ਬੱਲੀਏ ਸਾਡੀ ਸਾਥ ਕਬਜੇ ਵਾਲਿਆਂ ਟੱਕਾ 'ਚ ਫੜੇ ਖੋਰੂ ਪਾਉਂਦਾ ਜੱਟ ਬੱਲੀਏ ਤੇਰੇ ਭਾਵੀ ਕਾਰ ਇਹਨੂੰ ਜਮਦੂਤ ਦਾ ਝੋਟਾ ਕਹਿੰਦੇ ਨੇ ਪੰਜ ਸੱਤ ਬੇਲੀ ਜੱਟ ਦੇਣੀ ਅੱਜ ਸਣੇ ਰਾਈਫਲਾਂ ਪੈਂਦੇ ਨੇ ਆ ਪੰਜ ਸੱਤ ਬੇਲੀ ਜੱਟ ਦੇਣੀ ਅੱਜ ਸਣੇ ਰਾਈਫਲਾਂ ਪੈਂਦੇ ਜੱਟ ਕੀ ਨਹੀਂ ਜਾਣਦਾ ਕਚਹਿਰੀਆਂ ਤੇ ਥਾਣਿਆਂ ਨੂੰ ਸਾਡੇ ਬਾਰੇ ਪੁੱਛ ਲਈ ਤੂੰ ਵੇਲੀਆਂ ਪੁਰਾਣਿਆਂ ਨੂੰ ਖੁੱਲੀਆਂ ਨਾ ਬਣਾ ਵਿੱਚ ਕਿੱਤੇ ਦੇ ਸ਼ਿਕਾਰ ਸਦਾ ਕਿੱਕੜਾ ਤੋਂ ਬਾਰੀਕਾਂ ਨਾ ਸ਼ੇਰਾਂ ਦੇ ਟਿਕਾਣਿਆਂ ਨੂੰ ਇਦਾਂ ਰੱਖ ਲਓ ਵੀ ਇੱਕ ਜਵਾਕ ਆ ਇੱਕ ਭਲਵਾਨ ਆ ਹੁਣ ਜਵਾਕ ਆ ਕੇ ਭਲਵਾਨ ਨੂੰ ਢਾ ਲਵੇ ਤਾਂ ਭਲਵਾਨ ਨੂੰ ਟੈਨਸ਼ਨ ਤਾਂ ਪੈਂਦੀ ਆ ਵੀ ਜਵਾਕ 'ਚ ਹੁਣ ਕੀ ਹੋਊਗਾ ਇਦਾਂ ਦੀ ਜਿਹੜਾ ਇੰਨਾ ਫੁਰਤੀ ਜਾ ਕੇ ਮੈਨੂੰ ਢਾ ਜਿਵੇਂ ਔਜਲਾ ਕਹਿੰਦਾ ਭਾਈ ਮਿਰਚ ਤਾਂ ਲੜੀ ਆ ਬਿਲਕੁਲ ਬਿਲਕੁਲ